ਤੇ ਸਿਰਫ ਭਾਸ਼ਾ ਨੂੰ ਬਚਾਇਆ ਨਹੀਂ ਬਚਦੀ ਕੋਈ ਭਾਸ਼ਾ ਤੇ ਸਿਰਫ ਭਾਸ਼ਾ ਨੂੰ ਬਚਾਇਆ ਨਹੀਂ ਬਚਦੀ ਕੋਈ ਭਾਸ਼ਾ ਭਾਸ਼ਾ ਬਚਦੀ ਹੈ ਸਦਾ ਕਿਸੇ ਮਹਾਨ ਖਿਆਲ ਮਹਾਕਰੁਣਾ ਕਿਸੇ ਮਹਾਲਹਿਰ ਦਾ ਸਰਗੁਣ ਸਰੂਪ ਬਣ ਕੇ ਸਿਰਫ ਭਾਸ਼ਾ ਨੂੰ ਬਚਾਇਆ ਨਹੀਂ ਬਚਦੀ ਕੋਈ ਭਾਸ਼ਾ ਭਾਸ਼ਾ ਬਚਦੀ ਹੈ ਸਦਾ ਕਿਸੇ ਮਹਾਨ ਖਿਆਲ ਮਹਾਕਰੁਣਾ ਕਿਸੇ ਮਹਾਲਹਿਰ ਦਾ ਸਰਗੁਣ ਸਰੂਪ ਬਣ ਕੇ ਕਵੀ ਨੂੰ ਯਾਦ ਆਏ ਉਹ ਲੋਕ ਜਿਨ੍ਹਾਂ ਨੇ ਬੁਰੇ ਵਕਤਾਂ ਵਿਚ ਮੱਕੀ ਨੂੰ ਬਸੰਤ ਕੌਰ ਗਾਜਰਾਂ ਨੂੰ ਗੁਬਿੰਦੀਆਂ ਸ਼ਾਮ ਨੂੰ ਅੰਜਨੀ ਨੀਂਦ ਨੂੰ ਧਰਮਰਾਜ ਦੀ ਧੀ ਤੇ ਠੰਡੀ ਹਵਾ ਦੀ ਰੁਮਕਣੀ ਨੂੰ ਇੰਦਰਾਣੀ ਦੇਵੀ ਦੀਆਂ ਜੱਫੀਆਂ ਕਹਿ ਕੇ ਹੱਸ ਹਸਾ ਲਿਆ ਆਪਣਾ ਜਹਾਨ ਰੰਗਲਾ ਬਣਾ ਲਿਆ ਤੇ ਬੁਰੇ ਵਕਤਾਂ ਨੂੰ ਭਲੇ ਬਣਾ ਲਿਆ ਜਿਨ੍ਹਾਂ ਨੇ ਬ੍ਰਹਮ ਰਸ ਨੂੰ ਜਿਨ੍ਹਾਂ ਨੇ ਗੰਨੇ ਨੂੰ ਬ੍ਰਹਮ ਰਸ ਹਲਦੀ ਨੂੰ ਕੇਸਰ ਗੰਢੇ ਨੂੰ ਰੁੱਪਾ ਆਖ ਕੇ ਰੁੱਖੇ ਸੁੱਖੇ ਨੂੰ ਅੰਤਾਂ ਦਾ ਸਵਾਦ ਬਣਾ ਕੇ ਖਾ ਲਿਆ ਕੜਕਦੀਆਂ ਧੁੱਪਾਂ ਵਿਚ ਰੁੱਖ ਨੂੰ ਸਬਜ਼ ਮੰਦਰ ਬਣਾ ਲਿਆ ਤੇ ਜਿਹੜੇ ਸ਼ਬਦਾਂ ਦੀ ਛਾਵੇਂ ਦੁੱਖ ਦੇ ਥਲਾਂ ਨੂੰ ਹੱਸ ਕੇ ਪਾਰ ਕਰ ਲਿਆ ਉਹ ਹਸਮੁੱਖ ਹਾਜ਼ਰ ਜਵਾਬ ਹੌਸਲੇ ਵਾਲੇ ਕਲਾਧਾਰੀ ਬੜੇ ਕਰਾਮਾਤੀ ਲੋਕ ਸਨ ਉਨ੍ਹਾਂ ਦੀ ਟਕਸਾਲ ਸ਼ਬਦ ਕੀ ਘੜਦੀ ਨਵੇਂ ਬੰਦੇ ਘੜਦੀ ਨਵੇਂ ਲੋਕ ਪ੍ਰਲੋਕ ਸਿਰਜਦੀ ਉਨ੍ਹਾਂ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਚੀਜ਼ਾਂ ਖੁਦ ਹੱਸ ਪੈਂਦੀਆਂ ਪੈਰਾਂ ਦੀ ਧੂੜ ਬਣਾ ਲਈਆਂ ਜਿਨ੍ਹਾਂ ਨੇ ਸਲਤਨਤਾਂ ਕੌਡੀਆਂ ਕਰ ਦਿੱਤੇ ਮੋਤੀਆਂ ਜੜੇ ਤਾਜ ਤੇ ਕੱਖੋਂ ਹੌਲੇ ਕਰ ਦਿੱਤੇ ਜਿਨ੍ਹਾਂ ਨੇ ਆਲਮਗੀਰ ਸ਼ਹਿਨਸ਼ਾਹ ਕਹਿ ਕੇ ਆਪਣੇ ਗੁਰੂ ਨੂੰ ਸੱਚਾ ਪਾਤਸ਼ਾਹ ਕਵੀ ਨੂੰ ਯਾਦ ਆਇਆ ਮਹਾਕਵੀ ਜਿਸ ਨੇ ਇੱਕ ਨਜ਼ਰ ਪਾ ਕੇ ਆਰਤੀ ਦੇ ਥਾਲ ਨੂੰ ਬ੍ਰਹਿਮੰਡ ਤੱਕ ਫੈਲਾ ਦਿੱਤਾ ਕਵੀ ਨੂੰ ਯਾਦ ਆਏ ਅਭਿਧਾ ਲਕਸ਼ਣਾ ਵਿਅੰਜਨਾ ਸਫੋਰ ਤੇ ਨੌ ਰਸ ਜਿਹੜੇ ਸ਼ਾਨ ਨਾਲ ਜਾਂਦੇ ਨੇ ਅਜੇ ਵੀ ਦੇਸ਼ ਵਿਦੇਸ਼ ਦੇ ਸੈਮੀਨਾਰਾਂ ਵਿਚ ਆਪਣੀ ਭਾਸ਼ਾ ਬੋਲਦੇ ਕਵੀ ਨੂੰ ਯਾਦ ਆਇਆ ਨਾਰਾ ਮਾਂ ਬੋਲੀ ਜੇ ਭੁੱਲ ਜਾਓਗੇ ਕੱਖਾਂ ਵਾਂਗੂ ਰੁਲ ਜਾਓਗੇ ਪਰ ਨਾਲ ਹੀ ਕਵੀ ਨੂੰ ਯਾਦ ਆਏ ਉਹ ਲੋਕ ਜੋ ਮਾਂ ਬੋਲੀ ਤਾਂ ਨਹੀਂ ਭੁੱਲੇ ਫਿਰ ਵੀ ਕੱਖਾਂ ਵਾਂਗੂ ਰੁਲ ਰਹੇ ਹਨ ਕਵੀ ਉੱਠ ਕੇ ਚਲਾ ਗਿਆ ਸ਼ਬਦ ਕੋਸ਼ ਦੇ ਬੂਹੇ ਤੋਂ ਸੋਚਦਾ ਕਿ ਜੇ ਕੱਖਾਂ ਵਾਂਗ ਰੁਲਦਿਆਂ ਨੂੰ ਦੇ ਸਕੀਏ ਕੋਈ ਮਹਾਨ ਖਾਕ ਖਿਆਲ ਲਹਿਰ ਕਰੁਣਾ ਜੇ ਦੇ ਸਕੀਏ ਨਿਮਾਣਿਆਂ ਨੂੰ ਮਾਣ ਨਿਤਾਣਿਆਂ ਨੂੰ ਤਾਣ ਨਿਉਟਿਆਂ ਨੂੰ ਓਟ ਤਾਂ ਸ਼ਾਇਦ ਮਾਂ ਬੋਲੀ ਬਸ ਜਾਵੇ ਕੱਖਾਂ ਵਾਂਗ ਰੁਲਦੇ ਆਪਣੇ ਜਾਇਆਂ ਦੇ ਸਹਾਰੇ ਜੇ ਨੀਚਾਂ ਨੂੰ ਸੰਭਾਲ ਲਈਏ ਤਾਂ ਖਬਰੇ ਹੋ ਜਾਵੇ ਨਦਰ ਦੀ ਬਖਸੀਸ ਥੀ ਜਾਣ ਤਨ ਮਨ ਤੇ ਸ਼ਬਦ ਹਰੇ ਥੀ ਜਾਣ ਤਨ ਮਨ ਤੇ ਸ਼ਬਦ